بسم اللہ کرم جھولیا باہر ہوئے سبھی سہ بسم
ਜ਼ਿੰਦਗੀ ਹੋਰ ਪਾਰੇ ਸਦਾ ਮਸਾਇਲ ਜਵਾਨਾਂ ਦਾ ਬੱਚਿਆਂ ਦੇ ਸਦਾ ਹਰ ਬੰਦਾ ਪਿੱਠ ਤੇ ਮੁਕਾਨ ਦੇ ਬਿਸਮਿਲਲਾ ਕਰਾਂ ਅੱਲਾਹ ਦੀ ਕਸਮ ਕਰੇ ਚਾ ਖਤਮ ਹੈ ਤਨਾ ਇਹਨਾਂ ਮਿੱਠਾ ਇਲਾਨ ਕੀਤਾ ਨੇ ਥੱਕ ਪਈ ਹੈ ਥੱਕ ਪਈ ਹੈ ਮੈਂ ਸ਼ਰੀ ਨਾ ਕਰ ਲੋਕ ਵੀ ਹੈ ਹੁਣ ਕੁਰਾਨ ਮੇਲਾ ਲੈ ਜਾਂਦਾ ਕੁਰਾਨ ਦਾ ਨਾਮ ਆਇਆ ਤੁਹਾਡੇ ਨਾਲ ਦੀ ਬਾਹ ਨਿਕਲੇ ਚਾਹੀਦੋ ਰੋ ਰੋ ਕੇ ਮੈਂ ਤਾਂ ਕੁਰਾਨ ਨਹੀਂ ਤੇ ਕੁਰਾਨ ਤੋਂ ਖੱਟ ਹੀ ਨਹੀਂ ਨਾ ਤੇ ਕਿ ਕੁਰਾਨ ਦਾ ਆਖਰੀ ਵਾਰ ਕੇ ਮੇਰਾ ਛੀਆ ਮੇਰੇ ਦਾ ਪੁੱਤਰ ਹੈ ਇਹ ਦੱਸੈ ਨੂੰ ਪਾਣੀ ਦੀ ਔਲਾਦ ਨੇ ਕਿ ਹਾਇ ਨਿਕਲ ਰਹੀ ਸੀ ਜਦੋਂ ਪਾਣੀ ਦਾ ਨਾਮ ਤੇ ਕਰ ਫਸ ਕੇ ਪੈ ਤੇ ਤੇ ਆਪ ਨੂੰ ਲੱਗੀ ਨਾ ਅੱਛਾ ਨਾ ਕਰੇ ਲੈ ਇਹ ਆਪ ਨੂੰ ਇਹ ਕਿਸਾ ਹੈ ਸਹੀ ਅੱਲਾ ਦਾ ਦੱਸੈ ਲੱਭਾ ਦੇ ਖਾਲੀ ਬੰਦੀ ਹੋਈ ਮਾਂ ਦੇ ਪੁੱਤਰ ਗੋਸਾ ਦੀ ਤੇ ਪੁੱਤਰ ਦਾ ਮੂੰਹ ਚੁੰਮ ਕੇ ਪਿਆ ਪਿਓ ਦੀ ਗੁਰਬਤ ਦੀ ਗਵਾਹੀ ਦੇ ਨੇ ਹਾਇ ਕਰਿਆ ਚਾ ਅਸਰ ਦੀ ਆਵਾਜ਼ ਮੇ ਬਾਬਾ ਮੈਨੂੰ ਗਰਮ ਰੇਤ ਦਾ ਸਮਾ ਅੱਜ 9 ਲੱਖ ਕੋਲ ਪਾਣੀ ਇਹਦੇ ਵੰਸਾ ਜੀ ਦਾ ਦੀ ਹੱਕ ਮੰਗ ਗਿਆ ਸਲਾਮ ਦੁਆ ਕਰੇ ਬਿਸਮਿਲਲਾ ਇਹ ਪਾਣੀ ਮੰਗਾ ਜੀ ਦਾ ਦੀ ਹੱਕ ਮੰਗ ਗਿਆ ਹਾਂ ਮੈਂ ਬਿਸਮਿਲਲਾ ਕਰ ਹੁਸੈਨ ਮਸਾਇਦ ਦਾ ਕੁਰਾਨ ਹੈ ਰੋਣ ਵਾਲੇ ਹੋ ਅਸਰ ਦੀ ਆਵਾਜ਼ ਮੇ ਬਾਬਾ ਮੈਨੂੰ ਗਰਮ ਰੇਤ ਦਾ ਸਮਾ ਅੱਲਾ ਦੀ ਕਸਮ ਹੈ ਹੁਸੈਨ ਤਮਾਮ ਇਛਾ ਲਗੇ ਅਸਰ ਦੀ ਆਵਾਜ਼ ਮੇ ਬਾਬਾ ਕੱਢ ਲੋ ਇਹਨੂੰ ਧਿਆਨ ਤਾਂ ਮੇਰਾ ਹੈ ਅਲੀ ਅਸਰ ਦੀ ਬਾਬਾ ਇਹਨੂੰ ਧਿਆਨ ਤਾਂ ਮੇਰਾ ਹੈ ਮੌਲਾ ਦੀ ਕਸਮ ਖੁਸ਼ਕ ਜ਼ਬਾਨ ਕਾਲੋ ਨਾ ਲੋਕ ਕੀ ਖੁਲੀ ਇਸ ਸਹਿਜ ਦੀ ਦਸ ਦੀ ਹਾਲਤ ਕਿਹੜੀ ਹੈ ਜਦ ਦੱਸੇ ਸੈਦਾ ਦੇ ਬਾਲ ਇਹਨੇ ਆ ਜੋ ਕੋਈ ਮੂੰਹ ਖੋਲਿਆ ਤਾਂ ਬੰਦ ਨਹੀਂ ਕਰ ਸਕਦਾ ਕੋਈ ਮੂੰਹ ਬੰਦ ਕਰਿਆ ਤਾਂ ਖੁੱਲਦਾ ਨਹੀਂ ਹੁਸੈਨ ਦੇ ਉਂਗਲੀ ਦੇ ਨਾਲ ਕਾਲੋ ਨਾ ਲੋਕ ਦੀ ਜ਼ਬਾਨ ਜੁਦਾ ਕੀਤੀ ਅਲੀ ਅਸਗਰ 9 ਲੱਖ ਵਾਲੇ ਪਾਸ ਲਈ ਢਾਇ ਕਰਿਆ ਜਾ ਅੱਲਾ ਦੀ ਕਸਮ ਹੈ ਅਸਗਰ ਦੀ ਆਵਾਜ਼ ਪੈ ਗਈ ਅਯੋ ਹਲ ਮੁਸਲਮੋਨਾ ਆਨਾ ਅਦਸ਼ਾਨ ਮੁਸਲਮਾਨੋ ਬਦਰਾਏ ਦਿਹਾੜੇ ਦਾ ਦੱਸਾਂ ਦਰਿਆ ਬੰਦ ਕਰ ਹਾਇ ਕਰਿਆ ਚ ਯਾਰ ਮੌਲਾ ਦੀ ਕਸਮ ਇਹਨਾਂ ਨੂੰ ਤਾਂ ਪਹਾੜ ਪੱਥਰ ਹੀ ਰੋਣ ਰਹੇ ਹੋ ਬਿਸਮੇ ਲਾ ਕਰ ਹਾਇ ਕਰਿਆ ਚ ਮਾਤ ਦੇ ਮੁਕਾਨ ਇਹਨਾਂ ਏਡੇ ਦਰਦਾਂ ਦੇ ਰਹੇ ਤੇ ਸਵਾਰ ਸਾਹਿਬ ਸਹਿ ਦੋ ਤੁਹਾਡੇ ਦਾਦੇ ਦੇ ਸੋਨੇ ਕੋਲ ਪਾਣੀ ਮੰਗਾਏ ਔਲਾਦ ਦੇ ਕੋਲ ਤੀਰ ਕਮਾਨ ਇਕੱਠੇ ਲਾਨਤ ਕਰੋ ਉਮਰ ਦੇ ਸਾਥ ਬੇਸ਼ਵਾਰ ਦਰਦ ਦੇ ਨਾਲ ਹੁਰਮੇਲ ਬੇਸ਼ਵਾਰ ਅੱਜ ਜਲਦੀ ਕਰ ਤੀਰ ਕਮਾਨ ਚਾ ਅਸਗਰ ਦੂਜੀ ਦਫਾ ਪਾਣੀ ਨਾ ਮੰਗੇ ਅੱਲਾ ਦੀ ਕਸਮ ਹੈ ਇਸ ਉਸ ਤੀਰ ਚਾਇਆ ਜਗ ਨਾਲ ਵੱਡੇ ਹੈਵਾਨ ਮਰੀਦੇ ਹਨ ਆਦ ਨਸੀਬ ਸਾਹਿਬ ਦੇ ਦਰਜਾ ਬੁਲਾਉਂਦੇ ਬਾਬਾ ਦਾ ਸ਼ਰੀਫ ਪੜਦੇ ਹੁੰਦੇ ਆ ਇਸ ਸਾਲ ਇਹਦਾ ਫਸਲੀ ਤੀਰ ਚਾਇਆ ਇਹ ਮਾਰੇ ਨਾ ਸਿਰਫ ਅਸਗਰ ਤੇ ਰੱਖਿਆ ਜਾ ਬਹੁਤ ਲਾਜ਼ਮ ਹੈ ਕਰਿਆ ਜਾ ਅਜੀਬ ਬਿਸਮਿਲਲਾ ਜ਼ਨੀ ਅਲੀ ਅਸਗਰ ਦੇ ਸਾਹ ਮੁਖ ਵੰਦੇ ਦਾ ਇਸ ਤੀਰ ਚਾਇਆ ਜ਼ਮੀਨ ਤੋਂ ਗੋਡੀ ਲੈ ਤੀਰ ਕਮਾਨ ਚ ਪਾਇਆ ਚਿਟੀਆਂ ਦਾੜੀ ਗੋਡੀ ਲਾਇ ਤੀਰ ਨੂੰ ਛੇਕ ਲਈ ਇਸ ਇਰਾਦਾ ਦੀ ਤਸ਼ਾਜੀ ਤੀਰ ਚਲਾਵਾ ਅੱਲਾ ਦੀ ਕਸਮ ਇਹਦਾ ਹੱਥ ਕਮੇ ਤੀਰ ਭੈ ਪੇ ਤੂੰ ਚਾ ਤੀਰ ਪਾਇਆ ਜਦ ਤੀਜਾ ਪਾਵਣ ਲੱਗਾ ਨਾ ਬੇਗੈਰਤ ਤੇ ਬਨੇ ਬੇਗੈਰਤ ਕਰੀ ਮੈਂ ਇਹ ਪੇ ਤੇ ਠੋਕਰ ਮਾਰ ਕੇ ਦਾ ਹਜ਼ਾਰਾਂ ਨਾਲ ਇਕੱਲਾ ਲੜਦਾ ਹੈ ਬੱਚੇ ਤੂੰ ਡਰ ਗਿਆ ਕਹਿੰਦਾ ਕਿ ਨਾ ਬੱਚੇ ਤੂੰ ਭਾਵੇਂ ਲਾ ਲੈ ਮੈਂ ਤੀਰ ਕਮਾਨ ਉਲਟਾ ਪਕੜ ਕੇ ਤੇ ਪੈਰ ਛੱਡਿਆ ਅੰਦਾ ਉਹ ਜ਼ਾਲਮ ਦਾ ਬੱਚਾ ਸਾਨੂੰ ਬਾਲਾ ਨਾਲ ਲਾ ਲੜਾ ਲੈ ਆਵਾਜ਼ਾਂ ਦੀ ਇੱਥੇ ਮੇਰੀ ਜਾਤ ਤੇ ਆਵਾਓ ਜੀ ਤੇ ਮੈਂ ਤੀਰ ਛੋੜਨ ਦਾ ਇਰਾਦਾ ਕਰਿਆ ਨਾ ਜ਼ਰਾ ਮੇਰੇ ਨਾਲ ਆਵਾਓ ਅੰਦਾ ਜ਼ਾਲਮਾ ਮੈਂ ਤੀਰ ਕਮਾਨ ਚ ਪਾਉਂ ਨਾ ਤੇ ਚਲਾਵਣ ਦਾ ਕਰਾ ਇਰਾਦਾ ਜ਼ਾਲਿਮਾ ਉਹ ਜਿਹੜਾ ਕਾਲਾ ਖੈਮਾ ਨੇ ਅੱਲਾ ਜਾਣੇ ਇਸ ਖੈਮੇ ਦੇ ਅੰਦਰ ਇਸ ਅਸਗਰ ਦੀ ਮਾਂ ਹੈ ਜਾਂ ਭੈਣ ਹੈ ਥੱਕ ਗਏ ਹੋ ਮੈਂ ਇਸ ਨੂੰ ਲਗਾ ਇਸ ਦੀ ਮਾਂ ਹੈ ਜਾਂ ਭੈਣ ਹੈ ਜਿਹੜੀ ਚਾਹ ਕਰ ਦਾ ਲੜ ਹਲਾ ਪਿਆ ਦੀ ਆਪਣਾ ਤੀਰ ਹੀ ਵੇਖ ਮੇਰਾ ਪੋਤਰ ਹੀ ਵੇਖ ਰੋ ਰੋ ਕੇ ਆਈ ਉਹ ਜ਼ਾਲਿਮਾ ਮੈਂ ਇਹ ਦੀਆਂ ਮੰਤਾ ਨਹੀਂ ਦਿੱਤੀਆਂ ਹਾਏ ਕਰ ਜਾ ਅਸਗਰ ਬਿਸਮਿਲਲਾ ਅਸਗਰ ਹੀ ਵੇਖ ਆਪਣਾ ਤੀਰ ਹੀ ਵੇਖ ਬਾਬਾ ਜੀ ਇਸ ਗੱਲੋਂ ਕੀਤੀ ਕਰਬਲਾ ਹਲੀ ਤੁਹਾਡੇ ਦੇ ਵੀ ਕਿਵੇਂ ਨਾ ਹਲੇ ਬੇਗੈਰਤ ਇਤਨੇ ਬੇਗੈਰਤ ਕਰ ਤੂੰ ਤੀਰ ਚਲਾ ਭਾਵੇਂ ਮਾਂ ਨੂੰ ਲੱਗਦਾ ਹੈ ਭਾਵੇਂ ਭੈਣ ਨੂੰ ਲੱਗਦਾ ਬਿਸਮਿਲਲਾ ਕਰ ਇਸ ਤੀਰ ਚਾਹ ਕਮਾਨ ਚ ਪਾਏ ਅੱਲਾ ਦੀ ਕਾਇਨਾਤ ਚ ਫੈਸਲਾ ਬਾਦ ਨੇ ਪਹਿਲੀ ਥੀ ਇਸ ਕੀ ਅਲਾਦਾ ਬੀਬੀ ਦਾ ਬਾਪ ਜਿਹਨੂੰ ਜਹੇਜ਼ ਇਸ ਦਾਜ ਤੀਰ ਕਮਾਨ ਮਿਲੇ ਹਾਏ ਬੀਬੀ ਆਦੀ ਨੂੰ ਸੁਚੇਨ ਦੀ ਵੀਨਾ ਮੈਨੂੰ ਕਿਉਂ ਦਿੱਤਾ ਬਾਬੇ ਬੀਬੀ ਆਦੀ ਮੈਂ ਉਸਨੇ ਢੇਰ ਸੋਚਿਆ ਜਿਹਦਾ 18 ਰਜਬ ਦੀ ਗੁੜਦੀ ਜੀਕਰ ਅਕਬਰ ਦੇ ਬਾਪੇ ਸਮਾਂ ਦੇ ਸਫਰ ਤੀਰ ਕਮਾਨ ਰਖਾਇਆ ਉਸ ਹੈ ਤਾਂ ਬੀਬੀ ਦਾ ਬਾਪ ਆਜੇ ਮੈਨੂੰ ਉਸ ਵੇਲੇ ਪਤਾ ਲੱਗਾ ਹੈ ਜਿਹਦਾ ਹੋਰ ਮਿਲ ਗੋਡੀ ਸਕੀ ਮੇਰੀ ਸਹਿਣ ਤੀਰ ਅੰਦਾਜ਼ੀ ਦੇ ਇਸ਼ਾਰੇ ਤੋਂ ਵਾਕਿਫ ਹੈ ਜਵਾਨੀ ਮਾਣੇ ਮੇਰੀ ਸਹਿਣ ਨਿਸ਼ਾਨਾ ਡਿੱਠਾ ਹੈ ਅੱਲਾ ਦੀ ਕਸਮ ਬੇ ਕਸਮ ਲੋਕ ਚਾਚਾ ਖੋਲ ਕੇ ਤੀਰ ਕਮਾਨ ਚਾਇਸ ਮੇਰੀ ਸਹਿਣ ਜ਼ਮੀਨ ਤੇ ਬੈਠੀ ਮੁਸਲਮ ਮੇਰੀ ਸਹਿਣ ਯਾਦ ਆ ਕੀਤਾ ਜੋ ਮੈਂ ਤੀਰ ਚਲਾ ਹਾਇ ਕਰਿਆ ਚ ਪਹਿਲੇ ਵੇਂ ਤੇਰੇ ਬਾਪ ਦੁਆ ਕਰ ਕੇ ਜਾਵੇ ਅੱਲਾ ਦੀ ਕਸਮ ਸਹਿਣ ਯਾਦ ਆ ਕੀਤਾ ਤੀਰ ਦਾ ਫਿਜ਼ਾ ਜ਼ੈਨਬ ਤੋਂ ਭਜ ਪਈ ਹੈ ਰੋਣ ਵਾਲੇ ਹੋ ਰੋ ਰੋ ਕੇ ਪਿਆ ਦਿਲੀ ਦੀ ਧੀ ਉਜੜ ਗਈ ਹੈ ਰਬਾਬ ਜੰਗ ਪਈ ਕਰੇਂਦੀ ਹੈ ਹਾਇ ਕਰ ਲੈ ਯਾਰ ਹਾਇ ਦੀ ਕੀ ਮਰ ਕੇ ਲੋਕ ਕਰਾਂ ਆਵਾਜ਼ਾਂ ਦੀ ਜਲਦੀ ਆ ਫਰਜਾਈ ਜੰਗ ਪਈ ਕਰੇਂਦੀ ਹੈ ਮੇਰੀ ਸੈਣ ਵਾਲੀ ਜੁਰੀ ਚਾਚਾ ਫਰਜਾਈ ਦਾ ਮੋਲਾ ਲਾ ਪਿਆ ਜੇ ਤੀਰ ਮੇ ਸ਼ਕ ਚਲਾ ਤੈਨ ਮਨਾ ਕਰਨ ਲਈ ਆਈ ਪਰ ਅੱਲਾ ਦੇ ਨਾਮ ਤੇ ਦਸਾ ਤੂੰ ਕਹਿ ਦੀ ਥੀ ਮੈਂ ਬਿਸਮਿਲਲਾ ਕਰਾਂ ਮੈਂ
بسم اللہ کرا سہی لاتا جدڑا کہ تو کہہ دی تھی بی بی رباب دی میں عمران کہہ دی تھی آلیا رو رو کے اج تو عمران کہہ دی تھی میں حیدر دی تھی صدقے فیصلہ باد اللہ سلام ہے رو کر آواز اج تو عمران کہہ دی تھی میں حیدر کرا دی تھی اللہ دے نام تے رسا اور تا جنگ کر دی ਕਿੱਥੇ ਕੁੱਤਰ ਦਫਨਾਇਆ ਕਿੱਥੇ ਗਵੈਣ ਕੀਤਾ ਸੁਣੋ ਕਹਿ ਕਰਿਆ ਰੋਣ ਵਾਲੀ ਉਹ ਕਦਮ